ਆਹ ਦੇਖ ਲਓ ਜੀ ਟ੍ਰੈਫਿਕ ਦਾ ਹਾਲ। ਆਹ ਦੇਖੋ ਟ੍ਰੇਲਰ ਵੀ ਕਾਰ ਲਾਈਨ 'ਚ ਪਾਇਆ ਹੋਇਆ, ਇੱਧਰ ਟਰੱਕ ਪਾਇਆ ਹੋਇਆ। ਹੁਣ ਹਾਈਵੇ ਤੇ ਗੱਡੀ ਦੀ ਸਪੀਡ ਤੇ ਰੱਖਿਆ 90 ਤੇ ਆਪਾਂ ਜਾ ਰਹੇ ਹਾਂ 27 28 ਤੇ, ਕਿਉਂਕਿ ਇਦਾਂ ਜਿਹੜੇ ਟ੍ਰੇਲਰ ਟਰੱਕ ਹੈਗੇ ਨੇ ਆਪਣੀ ਲਾਈਨ ਦੇ ਵਿੱਚ ਨਹੀਂ ਚੱਲਦੇ, ਇਹ ਚੱਲਦੇ ਨੇ ਕਾਰਾਂ ਦੀ ਲਾਈਨ ਦੇ ਵਿੱਚ। ਸਾਰਾ ਟ੍ਰੈਫਿਕ ਜਾਮ ਕਰਕੇ ਰੱਖ ਦਿੰਦੇ, ਮਤਲਬ ਕਿ ਪੈਰ ਪੈਰ ਤੇ ਇਦਾਂ ਹੀ ਹੋ ਰਿਹਾ। ਟਰੱਕ ਚੱਲ ਰਹੇ ਨੇ ਕਾਰਾਂ ਦੀ ਲਾਈਨ ਦੇ ਵਿੱਚ ਤੇ ਕਾਰਾਂ ਜਿਗ ਜੈਗ ਹੋ ਕੇ ਜਾ ਰਹੀਆਂ ਨੇ ਟਰੱਕ ਦੀ ਲਾਈਨ ਦੇ ਵਿੱਚ।